को कर बुलंद इतना कि खुदा भी पूछे बता तेरी रजा क्या है। अज की एक खबर उन्होंने लोगों के लिए है जेडे लोग सक्सैस तो पाना चाहते ने पर किसी ना किसी समस्या के करके अपनी मेहनत विचाले छड़ देंगे ने। अज की एक कहानी उस ऐसे बच्चे की है स्पैशल चाइल्ड की है जिसकी जिंदगी दे विच बहुत सारिया समस्यावां ने पर मेहनत अते लगन दे करके अज उसने वो करके दिखाया है जो कि एक नॉर्मल इंसान दे लई भी बड़ा औखा हुंदा है। यशवीर गोयल बठिंडा का रहने वाला एक बच्चा है जो कि जन्म तो ही जिसनू प्रॉब्लम है ना तो वह बोल सकता है तो ना ही सुन सकता है पर उसने मेहनत अते लगन दे करके अज राष्ट्रपति अवार्ड के लिए उसका नाम है जिहड़ा लिस्ट दे विच आया है। कुछ दिन बाद ही 3 दिसंबर नू आने वाली रामनाथ कोविंद जो देश दे राष्ट्रपति ने उन्हां वल्लों सन्मानित किया जाएगा अवार्ड दिता जाएगा। इस वेले असी उन्हां दे घर दे विच ही मौजूद हैं, तुसी देख सकते हो तस्वीर घर दियां, खुशी का माहौल है क्योंकि अचीवमेंट है जिहड़ी बहुत वड्डी है। मिठाई खवाई जा रही है, माता ने यशवीर दे दादी जी भी ने अते फादर साहब ने अते होर बच्चे ने जिहड़े ओ नाल है, मिठाइयां जिहड़ियां ने ओ यशवीर नू खवाई जा रही है। बहुत वड्डी अचीवमेंट है, गलबात भी करांगे किन्नी क प्रॉब्लम हुई किन्ना क जिहड़ा इह रास्ता सी औखा सीगा ते तुसी देख सकदे हो बड़ा ही जिहड़ा खुशी वाला पल है इह। ते गल करन दी कोशिश करदे हां, सब तो पहला असी यशवीर नाल गल करांगे पर थोड़ी जी समस्या है इन्हां नूं इस करके इन्हां दे फादर साहब नूं नाल बिठावांगे। सर प्लीज़ तुसी आ जाओ, वो जिहड़ा ने इन्हां दीआं गल्लबात समझ के सानूं दसणगे। यशवीर सब तो पहला तां तुहानूं मुबारकां है जी। बहुत बहुत मेहरबानी अंकल, मुबारकां दो पापा यशवीर की तरफ से, थैंक यू बोलो, बहुत मेहरबानी, बैठो बैठो, थैंक यू बोलो, थैंक यू जी। यशवीर बहुत वड्डी अचीवमेंट है ना, किन्नी की प्रॉब्लम आई क्योंकि बहुत वड्डी प्रॉब्लम दे विच पहला तुसी है ना। यशवीर को ये इनाम लेने के लिए क्या क्या करना पड़ा, कितनी प्रॉब्लम आई यशवीर को, कितनी प्रॉब्लम आई बताओ, कितनी प्रॉब्लम लाइफ में आगे बढ़ने के लिए कितनी प्रॉब्लम आई यशवीर को? सब ठीक है, तुसी दस दो एक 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 कह रहा भी कोई प्रॉब्लम सब ठीक है, ये हौसला इन्ना सी इनू समाज किन्नियों होर सके संबंधियां किन्नियों परमात्मा किन्नियों एड्डी कृपा हुई ये ते कि यदा जो भी इन्हें राह फड़िया इनू कामयाबी मिलती गई। ये टीचर श्री शेखर जी जिहड़े डैफ एंड डम टीचर ने उन्होंने बड़ी मेहनत की, एक ये टीचर होर ने श्री रजनीश भारद्वाज उन्होंने बड़ी मेहनत की, समाज के जिहड़े भी बंदे नूं असीं मदद मंगी वो अगे आया तो इहदी बांह फड़ी तो इनू इत्थे मुकाम ते पहुँचाया। सानू समाज दे असी ऋणी हाँ, असी उन्हां टीचरां दे वी ऋणी हाँ, इहदी हरेक समस्या का हल कढ़िया गया, ताइयों इहदियां प्राप्तियां हुई बहुत वड्डे खेत्रां बहुत विशाल प्राप्तियां ने। सर यशवीर दे माध्यम राही तुहाडे तो जानना चाहवांगे कि जिहड़ा इह अवार्ड दिता जा रहा है किहड़ी उपलब्धियां करके जिहड़ा अवार्ड मिल रहा है? देखो जी, ये जिहड़ा अवार्ड दिता जा रहा इहदी इक उपलब्धि नहीं, वक्रे वक्रे खेत्रां विच वक्रे वक्रे उपलब्धियां, सधारण एजुकेशन च, सूचना टैक्नोलॉजी के फील्ड के, फिर तुसी फोटोग्राफी के, खेडां के, कंप्यूटर एजुकेशन के, डाक टिकटां, करंसी नोट, सिक्के, पुराने सिक्के इकट्ठे करन के खेत्र विच, ते लिखतां भी लिखदा है उस खेत्र के विच, इहदियां प्राप्तियां नूं देखदे हुए इहदी सिलैक्शन हुई है। जिहड़ी सिलैक्शन हुई है इहनूं जिहड़ा अवार्ड दिता जा रहा वो अवार्ड का नाम है नैशनल अवार्ड फॉर परसन विद डिसेबिलिटी इन रोल मॉडल कैटागरी, इनू रोल मॉडल के तौर पर नायक के तौर पर चुनिया गया है कि क्योंकि इहदियां जिहड़ियां प्राप्तियां ने 20 साल की उम्र के इह जिहियां प्राप्तियां ने कि यह आपदे आप नूं इह जे बच्चियां लई एक नायक के रूप के पेश करन योग हो चुकिया है। तो इस नूं वेख के इस तरह के बच्चे घर ना बैठन, उन्हां दे मापे उन्हां नूं अनगोलिया ना करन, ये तो प्रेरित हो के उन्हां बच्चियां नूं भी अगे वधन लई लैके आउण। एक सर इन्ना वड्डा जिहड़ी प्राप्ति है ना, इहदे पिछे मेन तुहाडा ही हत्थ है, माँ प्यो दा हत्थ है ना, किन्नी क तुहानूं किन्नी क प्रॉब्लम्स आईयां? देखो पर यह तो सोचण ते है, तुहाडी सोच है, जे तुहाडी सोच चंगी आ तो कोई प्रॉब्लम नहीं, तुहाडी पॉजिटिविटी आ, प्रॉब्लम किहदों नहीं,
ਦੁਨੀਆ 'ਚ ਕੋਈ ਵੀ ਬੰਦਾ ਨਹੀਂ ਜਿਹਨੂੰ ਪ੍ਰੋਬਲਮ ਨਾ ਹੋਵੇ, ਕਿਸੇ ਨੂੰ ਕਾਸ਼ ਦੀ ਸਮੱਸਿਆ, ਕਿਸੇ ਨੂੰ ਕਾਸ਼ ਦੀ। ਜਦੋਂ ਪਰਮਾਤਮਾ ਨੇ ਤੁਹਾਨੂੰ ਬਖਸ਼ਿਸ਼ ਕਰਤੀ, ਇਹੋ ਜਿਹਾ ਬੱਚਾ ਦੇ ਤਾ, ਤਾਂ ਪਰਮਾਤਮਾ ਨੇ ਦੇਖਿਆ ਵੀ ਇਹਨਾਂ 'ਚ ਹੌਸਲਾ ਹੈਗਾ, ਇਹ ਕਰਨ ਯੋਗੇ ਨੇ, ਅਤੇ ਸਾਡੇ ਤੋਂ ਕਰਾ ਲਿਆ। ਅਸੀਂ ਨਾ ਸਾਨੂੰ ਕੋਈ ਸਮੱਸਿਆ ਆਈ ਆ ਅਤੇ ਨਾ ਹੀ ਸਾਨੂੰ ਪਰਮਾਤਮਾ ਨੇ ਕੋਈ ਸਮੱਸਿਆ ਆਉਣ ਦਿੱਤੀ ਆ। ਯਸ਼ਵੀਰ, ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਕਈ ਬੱਚੇ ਨੇ ਜਿਹੜੇ ਹੈ ਨਾ ਤੁਹਾਡੇ ਵਰਗੇ ਹੈ, ਜਾਂ ਫਿਰ ਸਹੀ ਸਲਾਮਤ ਹੋਣ ਦੇ ਬਾਵਜੂਦ ਵੀ ਹੈ ਨਾ ਮਿਹਨਤ ਨਹੀਂ ਕਰਦੇ, ਸਕਸੈਸ ਛੱਡ ਦਿੰਦੇ, ਮਤਲਬ ਮਿਹਨਤ ਛੱਡ ਦਿੰਦੇ ਆ ਵਿਚਾਲੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ? ਦੇਖੋ, ਗੱਲ ਸੁਣੋ, ਇਹਦੇ 'ਚ ਕੋਈ ਸ਼ੱਕ ਨਹੀਂ, ਜਦੋਂ ਸਮਾਜ ਦੇ ਕੁਛ ਬੰਦੇ ਹੁੰਦੇ ਨੇ, ਕੁਛ ਸੰਸਥਾਵਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਇਹੋ ਜਿਹੇ ਬੱਚਿਆਂ ਨੂੰ ਅਣਗੋਲਿਆਂ ਕਰਦੇ ਆ, ਇਹ ਵੀ ਹੱਡ ਮਾਸ ਆ, ਇਹਦੇ ਵੀ ਮਨ ਹੈਗਾ, ਇਹਦੇ ਵੀ ਮਨ 'ਤੇ ਠੇਸ ਪਹੁੰਚਦੀ ਆ। ਇਹਨੇ ਘਰ ਆ ਕੇ ਸਮੱਸਿਆਵਾਂ ਡਿਸਕਸ ਵੀ ਕੀਤੀਆਂ ਵੀ ਮੈਨੂੰ ਉਹਨੇ ਨਹੀਂ ਬੁਲਾਇਆ, ਜਾਂ ਮੈਨੂੰ ਅੱਜ ਉਹਨੇ ਐਂ ਕੀਤਾ, ਉਹਨੇ ਐਂ ਕੀਤਾ, ਪਰ ਅਸੀਂ ਇਹਦੇ ਮਾਤਾ ਨੇ, ਇਹਦੀ ਦਾਦੀ ਨੇ, ਇਹਦੇ ਦਾਦੇ ਨੇ, ਇਹਦੇ ਤਾਏ ਨੇ, ਤਾਊ ਨੇ, ਭਰਾਵਾਂ ਨੇ, ਮੈਂ ਸਾਰਿਆਂ ਨੇ ਉਹਨੂੰ ਇਹ ਸਮਝਾਇਆ ਵੀ ਬੇਟਾ ਤੂੰ ਅੱਗੇ ਜੇ ਵਧਣਾ ਤਾਂ ਇਹਨਾਂ ਗੱਲਾਂ ਨੂੰ ਅੱਖੋਂ ਪਰੋਖੇ ਕਰ ਦੇ, ਤੂੰ ਆਪਦਾ ਟੀਚਾ ਰੱਖ, ਤੂੰ ਚੈੱਸ ਖੇਡ, ਤੂੰ ਬੈਡਮਿੰਟਨ ਖੇਡ, ਤੂੰ ਪੜ੍ਹ, ਤੂੰ ਲਿਖ, ਤੂੰ ਫੋਟੋਗ੍ਰਾਫੀ ਕਰ, ਤੂੰ ਲੱਗਿਆ ਰਹਿ। ਇਹਦੇ ਨਾਲ ਇਹਦੇ ਫਰੈਂਡਸ ਬਹੁਤ ਘੱਟ ਨੇ, ਇਹਨੂੰ ਬੁਲਾਉਂਦੇ ਵੀ ਨਹੀਂ ਕਈ ਥਾਂ ਵਿਆਹ 'ਤੇ, ਕਈ ਬੰਦੇ ਜਦੋਂ ਵਿਆਹ 'ਤੇ ਜਾਂਦੇ ਕਿਸੇ ਫੰਕਸ਼ਨ 'ਤੇ ਇਹਨੂੰ ਪਾਸੇ ਬਹਾ ਦਿੱਤਾ ਜਾਂਦਾ, ਪਰ ਨਹੀਂ, ਇਹਦੇ 'ਚ ਅਸੀਂ ਇੱਕੋ ਚੀਜ਼ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਵੀ ਤੂੰ ਸਾਰੀਆਂ ਔਕੜਾਂ ਨੂੰ ਪੂਰੀਆਂ ਤੌਰ 'ਤੇ ਕਰਦਾ, ਹਰਾਉਂਦਾ ਹੋਇਆ, ਸ਼ਿਕਸ਼ ਦਿੰਦਾ ਹੋਇਆ ਅੱਗੇ ਵੱਧ, ਅਤੇ ਅੱਜ ਤਾਈਂ ਇਹਨੇ ਉਸ ਰਾਹ 'ਤੇ ਹੀ ਤੁਰਿਆ ਅਤੇ ਵੱਧ ਰਿਹਾ ਅੱਗੇ। ਬੀ ਏ ਦੀ ਪੜ੍ਹਾਈ ਇਹ ਖਤਮ ਕਰ ਚੁੱਕਿਆ ਅਤੇ ਐੱਮ ਏ ਦੀ ਪੜ੍ਹਾਈ ਇਹ ਹੁਣ ਕਰ ਰਿਹਾ, ਬਹੁਤ ਵਧੀਆ ਨੰਬਰਾਂ 'ਚ ਇਹਨੇ ਬੀ ਏ ਦੀ ਪੜ੍ਹਾਈ ਕੀਤੀ ਆ, 63% ਦੇ ਨੰਬਰ ਆਏ ਨੇ, ਐੱਮ ਏ ਦੀ ਪੜ੍ਹਾਈ ਇਹ ਕਰ ਰਿਹਾ। ਇਹ ਇਸ ਤਰ੍ਹਾਂ ਦਾ ਬੱਚਾ ਜਿਹੜਾ ਹੁਣ ਗਾਂਹ ਦੀ ਸੋਚਦਾ ਵੀ ਮੈਂ ਕੋਈ ਬਿਜ਼ਨਸ ਕਰਾਂ, ਮੈਂ ਇੰਪਲਾਇਰ ਬਣਾ ਤਾਂ ਕਿ ਮੈਂ ਕੁਛ ਬੰਦਿਆਂ ਨੂੰ ਨੌਕਰੀ ਦੇ ਸਕਾਂ। ਯਸ਼ਵੀਰ ਦੇ ਮਾਤਾ ਨੇ ਸਾਡੇ ਨਾਲ, ਕਿਉਂਕਿ ਇੱਕ ਬੱਚੇ ਦਾ ਜਿਹੜਾ ਕਨੈਕਸ਼ਨ ਡਾਇਰੈਕਟ ਮਾਂ ਦੇ ਨਾਲ ਹੁੰਦਾ, ਅਤੇ ਮਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਜਿਹੜਾ ਅੱਜ ਦਾ ਦਿਨ ਹੈ ਕਿੱਡਾ ਕੁ ਵੱਡਾ ਦਿਨ ਉਹਨਾਂ ਦੇ ਲਈ ਹੈ। ਮਾਂ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੁਬਾਰਕ। ਸ਼ੁਕਰੀਆ ਵੀਰ ਜੀ ਤੁਹਾਡਾ, ਤੁਹਾਡੀ ਸਭ ਦੀ ਭਰਾਵਾਂ ਦੀ ਉਹਦੇ ਨਾਲ ਆਸ਼ੀਰਵਾਦ ਨਾਲ ਇਹ ਸਾਡਾ ਅੱਜ ਮੁਕਾਮ ਸਾਨੂੰ ਮਿਲਿਆ। ਪ੍ਰੋਬਲਮ ਜਦੋਂ ਇਹ ਬੱਚਾ ਸਾਨੂੰ ਪਤਾ ਲੱਗਿਆ ਵੀ ਇਹਨੂੰ ਸੁਣਦਾ ਨਹੀਂ, ਅਤੇ ਸਾਡੇ ਲਈ ਇੱਕ ਬਹੁਤ ਵੱਡਾ ਸ਼ੌਕ ਸੀ, ਅਤੇ ਤੁਸੀਂ ਸਮਝ ਸਕਦੇ ਹੋ ਵੀ ਕਿਸੇ ਵੀ ਮਾਂ ਪਿਓ ਲਈ ਉਹ ਕਿੱਦਾਂ ਦੇ ਪਲ ਹੋਣਗੇ। ਇਹਨੇ ਬੱਚੇ ਨੇ ਚੱਲਣਾ ਨਹੀਂ ਸ਼ੁਰੂ ਕੀਤਾ, ਇਹਨੂੰ ਸਕੋਲੀਓਸਿਸ ਸੀ, ਗਰਦਨ ਟੇਢੀ ਸੀ, ਬਹੁਤ ਕੁਛ ਸੀ ਇਸ ਬੱਚੇ 'ਚ। ਇੱਕ ਇਹਦਾ ਅੰਗੂਠਾ ਕੰਮ ਨਹੀਂ ਕਰਦਾ ਬੱਚੇ ਦਾ, ਦੋ ਉਂਗਲਾਂ 'ਚ ਪਕੜ ਕੇ ਇਹਨੇ ਕੰਮ ਕਰਨਾ। ਪਰ ਹੌਲੀ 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 ਮੈਂ ਇਹਦੀ ਫਿਜ਼ੀਓਥਰੈਪੀ ਕਰਾਈ, ਜਿੱਦਾਂ ਉੱਦਾਂ ਦੀਆਂ ਉਹੀ ਐਕਸਰਸਾਈਜ਼ਾਂ ਅਸੀਂ ਘਰ ਕਰਨੀਆਂ ਇਹਦੀਆਂ। ਇਹਨੇ ਸਾਲ ਦੀ ਉਮਰ 'ਚ ਜਾ ਕੇ ਬੈਠਣਾ ਸ਼ੁਰੂ ਕੀਤਾ, ਫਿਰ ਹੌਲੀ ਹੌਲੀ ਚੱਲਣਾ ਸ਼ੁਰੂ ਕੀਤਾ। ਪਰ ਜਿੱਦਣ ਇਹਦੀ ਪਹਿਲੇ ਦਿਨ ਐਕਸਰਸਾਈਜ਼ ਕਰਾਈ ਗਈ ਮੈਂ ਬਹੁਤ ਰੋਈ ਉੱਥੇ, ਪਰ ਫਿਰ ਉਹ ਐਕਸਰਸਾਈਜ਼ ਆਪ ਕਰ ਕਰ ਇਹਨੂੰ ਮੈਨੇ ਵੱਡਾ ਕੀਤਾ। ਇਹ ਹੁਣ ਕਈ ਵਾਰੀ ਗੁੱਸੇ ਵੀ ਹੋ ਜਾਂਦਾ ਕਿ ਮੇਰੇ ਨਾਲ ਬੋਲਦੇ ਨਹੀਂ ਬੱਚੇ, ਮੈਂ ਕਿਤੇ ਬਾਹਰ ਨਹੀਂ ਜਾਂਦਾ, ਆਪਣੀ ਉਮਰ ਦੇ ਬੱਚਿਆਂ ਨਾਲ ਘੁੰਮਦਾ ਨਹੀਂ, ਮੈਂ ਮੋਟਰਸਾਈਕਲ ਨਹੀਂ ਚਲਾਉਂਦਾ, ਸਕੂਟਰ ਨਹੀਂ ਚਲਾਉਂਦਾ। ਫਿਰ ਇਹਨੂੰ ਇਹ ਕਿਹਾ ਜਾਂਦਾ ਬੇਟਾ ਪੰਜੋ ਉਂਗਲਾਂ ਬਰਾਬਰ ਨਹੀਂ ਹੁੰਦੀ ਨਾ, ਜੋ ਤੇਰੇ 'ਚ ਕਾਬਲੀਅਤ ਹੈ ਉਹ ਕਿਸੇ ਹੋਰ 'ਚ ਨਹੀਂ, ਇਸ ਲਈ ਤੂੰ ਆਪਦੀ ਕਾਬਲੀਅਤ ਨੂੰ ਅੱਗੇ ਖਿੱਚ। ਅੱਜ ਐਡੀ ਵੱਡੀਆਂ ਉਪਲਬਧੀਆਂ ਹਾਸਿਲ ਕੀਤੀਆਂ ਯਸ਼ਵੀਰ ਨੇ, ਕਿੱਡੇ ਕੁ ਮਾਣ ਤੁਹਾਨੂੰ ਮਹਿਸੂਸ? ਮਾਣ ਇਹ ਗੱਲ ਹੈ ਕਿ ਇੱਕ ਆਮ ਬੱਚਾ ਵੀ ਇੰਨਾ ਬੰਦੇ ਨੂੰ ਪ੍ਰਾਊਡ ਫੀਲ ਨਹੀਂ ਕਰਾਉਂਦਾ ਜਿੰਨਾ ਕਿ ਇਸ ਬੱਚੇ ਨੇ ਸਾਨੂੰ ਇਨਾਮ ਦਿੱਤਾ ਕਮਾ ਕੇ, ਅਤੇ ਇਸ ਕਰਕੇ ਮੈਂ ਤਾਂ ਇਹੀ ਕਹੂੰਗੀ ਵੀ ਪਰਮਾਤਮਾ ਦੀ ਬਹੁਤ ਵੱਡੀ ਬਖਸ਼ਿਸ਼ ਹੈ ਇਹ ਬੱਚਾ ਸਾਨੂੰ, ਪਰਮਾਤਮਾ ਦੀ ਬਹੁਤ ਵੱਡੀ ਦੇਣ ਹੈ, ਉਹਨੇ ਸਾਨੂੰ ਇੱਕ ਸੇਵਾ ਲਈ, ਅਸੀਂ ਉਹ ਸੇਵਾ ਆਪਦੀ ਨਿਭਾਈ ਅਤੇ ਬੱਚਾ ਇਸ ਮੁਕਾਮ 'ਤੇ ਪਹੁੰਚ ਗਿਆ। ਇਸ ਦੀ ਖੁਸ਼ੀ ਦਾ ਤਾਂ ਕੋਈ ਅੰਦਾਜ਼ਾ ਹੀ ਨਹੀਂ ਹੈਗਾ, ਉਹਨੂੰ ਸ਼ਬਦਾਂ 'ਚ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਬਿਲਕੁਲ ਸਹੀ ਗੱਲ ਹੈ ਕਿ ਸ਼ਬਦਾਂ ਦੇ ਵਿੱਚ ਨਹੀਂ ਬਿਆਨ ਕੀਤੀ ਜਾ ਸਕਦੀ। ਦਾਦੀ ਨੇ ਸਾਡੇ ਨਾਲ ਯਸ਼ਵੀਰ ਦੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮਾਂ ਜੀ, ਕਿੱਡਾ ਕੁ ਵੱਡਾ ਖੁਸ਼ੀ ਦਾ ਦਿਨ ਹੈ ਅੱਜ, ਹੈ ਨਾ, ਐਡੀ ਵੱਡੀ ਬਹੁਤ ਵੱਡਾ ਖੁਸ਼ੀ ਦਾ ਦਿਨ, ਬਟ ਸਾਡੇ ਲਈ ਬਹੁਤ ਵੱਡਾ ਖੁਸ਼ੀ ਦਾ ਦਿਨ ਆ। ਕੀ ਕਹਿਣਾ ਚਾਹੋਗੇ ਸਮਾਜ ਨੂੰ, ਕੀ ਕਹਿਣਾ ਚਾਹੋਗੇ ਜਿਹੜੇ ਲੋਕ ਹਿੰਮਤ ਹਾਰ ਜਾਂਦੇ ਨੇ? ਵੀ ਹਿੰਮਤ ਨਾ ਹਾਰੋ ਬੱਚੇ, ਮਿਹਨਤ ਕਰੋ, ਬਹੁਤ ਉੱਚੇ ਹੋਵੋਗੇ, ਬਹੁਤ ਤਰੱਕੀਆਂ ਕਰੋ, ਬਹੁਤ ਉੱਚੇ ਹੋਵੋਗੇ। ਹੁਣ ਸਰ, ਇਹ ਜਿਹੜਾ ਪ੍ਰੋਸੈਸ ਹੈ ਜਿਹੜਾ ਅਵਾਰਡ ਦੇਣ ਦਾ, ਇਹ ਕਦੋਂ ਹੋਣਾ ਹੈ ਜੀ ਅਤੇ ਕਦੋਂ ਮਿਲਣਾ ਹੈ? ਦੇਖੋ ਜੀ, ਇਹ ਅਵਾਰਡ ਮਿਲਣਾ 3 ਦਸੰਬਰ 2019 ਨੂੰ ਮਾਨਨੀਆ ਰਾਸ਼ਟਰਪਤੀ ਸ਼੍ਰੀ ਰਾਮਨਾਥ ਕੋਵਿੰਦ ਸਾਹਿਬ ਇਹ ਬੱਚਿਆਂ ਨੂੰ ਨਿਵਾਜਣਗੇ, ਜੋ ਮੇਰੀ ਸੂਚਨਾ ਹੈ। ਵਿਗਿਆਨ ਭਵਨ ਦਿੱਲੀ ਵਿਖੇ ਇਨਾਮ ਦਿੱਤਾ ਜਾਣਾ ਇਹਨਾਂ ਨੂੰ, ਬੱਚਿਆਂ ਨੂੰ। ਉਹਨਾਂ ਨੇ ਕਿਹਾ ਵੀ ਜ਼ਿਆਦਾ 30 ਨਵੰਬਰ ਨੂੰ ਸਾਡੇ ਕੋਲ ਪਹੁੰਚ ਜਾਓ,
ਜਾਂ 1 ਦਸੰਬਰ ਦੀ ਦੁਪਹਿਰ ਤਾਈਂ ਹਰ ਹਾਲਤ ਪਹੁੰਚ ਜਾਓ। 2 ਦਸੰਬਰ ਨੂੰ ਰਿਹਰਸਲ ਹੋਣੀ ਹੈ, 3 ਦਸੰਬਰ ਨੂੰ ਇਨਾਮ ਦਿੱਤੇ ਜਾਣਗੇ, 4 ਦਸੰਬਰ ਨੂੰ ਇਹਨਾਂ ਨੂੰ ਸਾਰੀ ਦਿੱਲੀ ਦਾ ਦੌਰਾ ਕਰਾਇਆ ਜਾਵੇਗਾ, ਸਾਈਟ ਸੀਇੰਗ ਦਾ। ਵੱਡੀਆਂ ਵੱਡੀਆਂ ਜਿਹੜੀਆਂ ਦਿੱਲੀ ਦੀਆਂ ਲੀਜੈਂਡ ਲੈਂਡਮਾਰਕਸ ਨੇ ਉਹ ਦਿਖਾਏ ਜਾਣਗੇ। ਅਤੇ ਇਹ ਜਿਹੜਾ ਬੱਚਾ ਜਸ਼ਵੀਰ ਗੋਇਲ ਆ, ਇਹਦਾ ਜਿਸ ਤਰ੍ਹਾਂ ਦੀ ਸੂਚੀ ਉਹਨਾਂ ਨੇ ਸਾਡੇ ਕੋਲ ਆਈ ਆ 4th ਕੈਟਾਗਰੀ ਦੇ ਵਿੱਚ, ਪਹਿਲਾਂ ਜਿਵੇਂ ਜਿਵੇਂ ਸੂਚੀ ਦੇ ਮੁਤਾਬਿਕ ਉੱਥੇ ਪਤਾ ਨਹੀਂ ਕਿਸ ਤਰ੍ਹਾਂ ਦੀ ਹੋਏਗੀ, ਇਹਨੂੰ 4th ਕੈਟਾਗਰੀ ਦੇ ਵਿੱਚ ਇਨਾਮ ਮਿਲਣਾ, 4th ਨੰਬਰ 'ਤੇ ਇਹਨੂੰ ਇਨਾਮ ਮਿਲਣਾ। ਇੱਕ ਸਰ ਥੋੜ੍ਹਾ ਜਿਹਾ ਇਹ ਵੀ ਚਾਨਣਾ ਪਾ ਦਿਓ ਕਿ ਪਹਿਲਾਂ ਵੀ ਕਈ ਉਪਲਬਧੀਆਂ ਹਾਸਿਲ ਕੀਤੀਆਂ, ਹੈ ਨਾ, ਉਹ ਕਿਹੜੀਆਂ ਕਿਹੜੀਆਂ ਸੀਗੀਆਂ ਸਰ, ਕਿਹੜੇ ਕਿਹੜੇ ਅਵਾਰਡ ਮਿਲੇ? ਦੇਖੋ ਜੀ, ਇਹਨੂੰ ਪੰਜਾਬ ਦੀ ਸੂਬਾ ਸਰਕਾਰ ਨੇ 2 ਅਵਾਰਡ ਦਿੱਤੇ ਨੇ ਪਿਛਲੇ ਸਾਲ 2018 ਦੇ ਵਿੱਚ, ਇੱਕ ਸਟੇਟ ਅਵਾਰਡ, ਇੱਕ ਸਟੇਟ ਡਿਸੇਬਿਲਟੀ ਅਵਾਰਡ। ਅਤੇ ਇਦੋਂ ਵੱਖਰਾ ਜਿਹੜਾ ਇਹਦੀ ਪ੍ਰਾਪਤੀ ਜਿਹੜੀ ਕਿ ਜਿਹਦਾ ਜ਼ਿਕਰ ਕਰਨਾ ਬਣਦਾ ਹੈ, ਇਹ ਪੰਜਾਬ ਦਾ ਇੱਕੋ ਕਿਸਮ ਦਾ ਬੱਚਾ ਜਿਹੜਾ ਕਿ ਰਾਸ਼ਟਰੀ ਇਨਫੋਰਮੇਸ਼ਨ ਟੈਕਨੋਲੋਜੀ ਚੈਂਪੀਅਨਸ਼ਿਪ ਦੇ ਵਿੱਚ, ਨੈਸ਼ਨਲ ਇਨਫੋਰਮੇਸ਼ਨ ਟੈਕਨੋਲੋਜੀ ਚੈਂਪੀਅਨਸ਼ਿਪ ਦੇ ਵਿੱਚ ਗੋਲਡ ਮੈਡਲਿਸਟ ਆ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਕਿਸੇ ਬੱਚੇ ਨੇ ਗੋਲਡ ਨਹੀਂ ਜਿੱਤਿਆ, ਅਤੇ ਓਵਰਆਲ ਟਰਾਫੀ ਵਿਨਰ ਆ। ਅਤੇ ਇਸ ਤੋਂ ਵੱਖਰਾ ਪੰਜਾਬ ਦਾ ਇਹ ਆਪਣੇ ਕਿਸਮ ਦਾ ਹੀ ਬੱਚਾ ਜਿਹਨੇ ਭਾਰਤ ਦੀ ਨੁਮਾਇੰਦਗੀ ਵੀਅਤਨਾਮ ਦੀ ਰਾਜਧਾਨੀ ਹਨੋਈ ਵਿਖੇ ਵਰਲਡ ਚੈਂਪੀਅਨਸ਼ਿਪ 'ਚ ਕੀਤੀ 2017 ਦੇ ਵਿੱਚ, ਅਤੇ ਉੱਥੇ ਅਚੀਵਮੈਂਟ ਅਵਾਰਡ ਲੈ ਕੇ ਆਇਆ। ਇਸ ਤੋਂ ਵੱਖਰੇ ਇਹਦੇ ਕੋਲ ਖੇਡਾਂ ਦੇ ਵਿੱਚ ਗੋਲਡ ਮੈਡਲ ਨੇ, ਬ੍ਰੌਂਜ਼ ਮੈਡਲ ਨੇ, ਫਿਰ ਫੋਟੋਗ੍ਰਾਫੀ 'ਚ ਗੋਲਡ ਮੈਡਲ ਆ। ਇਹਦੀਆਂ ਹੋਰ ਪ੍ਰਾਪਤੀਆਂ ਨੇ ਸਟੈਂਪਸ, ਕੋਇਨਸ ਕਲੈਕਸ਼ਨ, ਇਹਨੇ ਅਖਬਾਰਾਂ ਦੇ ਵਿੱਚ ਫੀਚਰ ਵੀ ਲਿਖੇ, ਫੋਟੋਗ੍ਰਾਫੀ ਵੀ ਕੀਤੀ, ਇਹਦੀਆਂ ਵੱਖਰੀਆਂ ਵੱਖਰੀਆਂ ਪ੍ਰਾਪਤੀਆਂ ਨੇ। BBC ਲੰਡਨ 'ਤੇ ਵਿਸ਼ੇਸ਼ ਤੌਰ 'ਤੇ ਇਹਦੇ ਸਟੋਰੀ ਕੀਤੀ, ਇਹਦੀਆਂ ਉਪਲਬਧੀਆਂ ਕਰਕੇ ਇੱਕ ਇਹਦੇ 'ਤੇ ਆਰਟੀਕਲ ਫੋਰਨ ਦੇ ਔਥਰ ਨੇ ਇੱਕ ਫੋਰਨ ਜਰਨਲ 'ਚ ਲਿਖਿਆ। ਕੈਨੇਡਾ ਦੇ ਰੇਡੀਓ ਨੇ 2 ਵਾਰੀ ਮੇਰੀ ਇੰਟਰਵਿਊ ਕੀਤੀ। ਇਹਨੇ ਇੱਕ ਸੂਬੇਦਾਰ ਆਨੰਦ ਸਿੰਘ, ਜਿਹੜੇ ਏਸ਼ੀਆ ਦੇ ਹਾਈਐਸਟ ਡੈਕੋਰੇਟਿਡ ਸੋਲਜਰ ਨੇ, ਉਹਨਾਂ 'ਤੇ ਲਿਖਿਆ ਪੰਜਾਬੀ ਜਾਗਰਣ ਦੇ ਵਿੱਚ। ਉਹ ਪੜ੍ਹ ਕੇ ਬ੍ਰਿਟਿਸ਼ ਕੋਲੰਬੀਆ ਤੋਂ ਸਿੱਖ ਵੈਲਫੇਅਰ ਐਸੋਸੀਏਸ਼ਨ ਨੇ ਇਹਨੂੰ ਚਿੱਠੀ ਲਿਖੀ, ਇਹਦਾ ਧੰਨਵਾਦ ਕੀਤਾ ਅਤੇ ਇਹਨੂੰ ਪ੍ਰਸ਼ੰਸਾ ਦਿੱਤੀ ਵੀ ਤੂੰ ਬਹੁਤ ਵਧੀਆ ਲਿਖਿਆ, ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇਗਾ ਕਿ ਸੂਬੇਦਾਰ ਆਨੰਦ ਸਿੰਘ ਕੌਣ ਸੀ। ਸੋ ਇਸ ਬੱਚੇ ਦੀਆਂ ਪ੍ਰਾਪਤੀਆਂ ਬਹੁਤ ਨੇ, ਜਿੰਨੀ ਕੁ ਸਾਡੀ ਕਪੈਸਿਟੀ ਆ, ਸਮਰੱਥਾ ਉਸ ਦੇ ਹਿਸਾਬ ਨਾਲ ਅਸੀਂ ਇਹਦੇ ਨਾਲ ਲੱਗੇ ਹੋਏ ਹਾਂ। ਪਰ ਮੈਂ ਫਿਰ ਉਹੀ ਕਹਿੰਦਾ ਵੀ ਜੇ ਸਮਾਜ ਜਾਂ ਇਹਦੇ ਟੀਚਰ ਜਾਂ ਹੋਰ ਮਿੱਤਰ ਪਿਆਰੇ, ਸਕੇ ਸੰਬੰਧੀ ਜਾਂ ਸ਼ੁਭ ਚਿੰਤਕ ਇਹਦੀ ਬਾਂਹ ਨਾ ਫੜਦੇ ਤਾਂ ਇਹਦੇ ਤਾਈਂ ਇਹਨੂੰ ਇੱਥੋਂ ਤਾਈਂ ਪਹੁੰਚਣ 'ਚ ਪਤਾ ਨਹੀਂ ਕਿੰਨੇ ਸਾਲ ਲੱਗ ਜਾਣੇ ਸੀ। ਸਰ, ਆਮ ਤੌਰ 'ਤੇ ਇੱਕ ਬੱਚੇ ਨੂੰ, ਹੈ ਨਾ, ਉਹਦੇ ਫਾਦਰ ਸਾਹਿਬ ਦੇ ਨਾਂ ਦੇ ਨਾਲ ਜਾਣਿਆ ਜਾਂਦਾ, ਹੈ ਨਾ, ਪਰ ਯਸ਼ਵੀਰ ਨੇ ਉਹ ਕਰਕੇ ਦਿਖਾਇਆ ਕਿ, ਹੈ ਨਾ, ਕਈ ਵਾਰ ਤੁਹਾਨੂੰ ਵੀ ਸੁਣਨ 'ਚ ਆਇਆ ਹੋਣਾ ਕਿ ਯਸ਼ਵੀਰ ਦੇ ਫਾਦਰ ਸਾਹਿਬ ਨੇ, ਕਿੰਨੀ ਕੁ ਵੱਡੇ ਮਾਣ ਵਾਲੀ ਗੱਲ ਹੈ? ਦੇਖੋ ਜੀ, ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਯਸ਼ਵੀਰ ਦਾ ਮਤਲਬ ਯਸ਼ ਕੱਟਣ ਵਾਲਾ, ਇਹਨੇ ਆਪਦੇ ਨਾਂ ਨੂੰ ਸੱਚਾ ਕਰਤਾ। ਅਤੇ ਇਹ ਬੇਨਤੀ ਇਹ ਹੈ ਵੀ ਮੈਨੂੰ ਜਦੋਂ ਵੀ ਇਹ ਚੀਜ਼ ਕੋਈ ਪ੍ਰਾਪਤ ਕਰਦਾ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ, ਸਿਰ ਉੱਚਾ ਹੁੰਦਾ। ਮੈਂ ਇਹਦੇ ਨਾਲ ਨਾਲ ਇਹਨੇ ਮੇਰਾ ਸਿਰ ਉੱਚਾ ਕੀਤਾ। ਮੈਂ ਇਹ ਰੱਬ ਅੱਗੇ ਅਰਦਾਸ ਕਰਦਾ ਵੀ ਇਸ ਤਰ੍ਹਾਂ ਦੇ ਬੱਚੇ ਜਾਂ ਹੋਰ ਵੀ ਜਿਹੜੇ ਸਪੈਸ਼ਲ ਬੱਚੇ ਨੇ ਉਹ ਵੀ ਪਰਮਾਤਮਾ ਉਹਨਾਂ ਨੂੰ ਵੀ ਨਵਾਜੇ, ਉਹਨਾਂ ਦੇ ਵੀ ਬਖਸ਼ਿਸ਼ ਕਰੇ, ਤਾਂ ਕਿ ਉਹ ਆਪਦੇ ਮਾਂ ਪਿਓ ਦਾ, ਆਪਦੇ ਖਾਨਦਾਨ ਦਾ, ਆਪਦੇ ਸੂਬੇ ਦਾ, ਆਪਦੇ ਖੇਤਰ ਦਾ ਨਾਂ ਉੱਚਾ ਕਰ ਸਕਣ। ਪਰਮਾਤਮਾ ਅੱਗੇ ਅਰਦਾਸ ਆ ਵੀ ਸਭ ਦੀ ਚੜ੍ਹਦੀ ਕਲਾ 'ਚ ਰੱਖ ਅਤੇ ਸਭ ਨੂੰ ਇਹਨਾਂ ਇਨਾਮਾਂ ਨਾਲ ਨਵਾਜ਼। ਥੈਂਕ ਯੂ ਜੀ ਸਾਡੇ ਨਾਲ ਗੱਲਬਾਤ ਕਰਨ ਲਈ। ਇਹ ਸੀ ਯਸ਼ਵੀਰ ਦੀ ਪੂਰੀ ਕਹਾਣੀ, ਤੁਸੀਂ ਫੈਮਲੀ ਵੀ ਦੇਖੀ ਅਤੇ ਬੜਾ ਖੁਸ਼ੀ ਦਾ ਮਾਹੌਲ ਹੈ, ਨਾਲ ਹੀ ਇੱਕ ਮੈਸੇਜ ਵੀ ਕਨਵੇ ਕੀਤਾ ਹੈ ਪੂਰੀ ਫੈਮਲੀ ਨੇ ਕਿ ਜਿਹੜੇ ਲੋਕ ਸਕਸੈਸ ਪਾਉਣਾ ਚਾਹੁੰਦੇ ਹੈ ਉਹਨਾਂ ਨੂੰ ਪ੍ਰੋਬਲਮ ਜ਼ਰੂਰ ਆਉਂਦੀ ਹੈ, ਪਰ ਜੇਕਰ ਉਹ ਪ੍ਰੋਬਲਮ ਨਾਲ ਨਜਿੱਠਦੇ ਨੇ ਤਾਂ ਸਫਲਤਾ ਜ਼ਰੂਰ ਉਹਨਾਂ ਦੇ ਪੈਰਾਂ ਦੇ ਵਿੱਚ ਹੁੰਦੀ ਹੈ, ਸਫਲਤਾ ਜ਼ਰੂਰ ਹਾਸਿਲ ਕਰਦੇ ਨੇ ਅਤੇ ਕਦੇ ਵੀ ਆਪਣਾ ਹੌਸਲਾ ਜਿਹੜਾ ਨਹੀਂ ਛੱਡਣਾ ਚਾਹੀਦਾ। ਕੈਮਰਾਮੈਨ ਮੁਕੁਲ ਦੇ ਨਾਲ ਜੁਗਨੂ ਸ਼ਰਮਾ, ਦੈਨਿਕ ਸਵੇਰਾ TV, ਬਠਿੰਡਾ।